औज़ु बिल्लाहि मिनश शैतानिर रजीम बिस्मिल्लाहिर रहमानिर रहीम। अस्सलामु अलैकुम दोस्तों, आप देख रहे हैं इत्तेफाक टीवी और मैं हूं आपका दोस्त मंजूर अहमद। दोस्तों की खिदमत में अल्हम्दुलिल्लाह डेली बेसिस पे दोस्तों वास्ते हर रोज दे नई तो नई वीडियो लेके हाजिर होइदा है। पुराने सब्सक्राइबर भाई अल्हम्दुलिल्लाह जिहड़े अपने इत्तेफाक टीवी चैनल दे नाल दोस्त जुड़े हुए हैं, उन्हां दोस्तों नूं हफ्तावार वीडियो दा पता है। नवां दोस्तों वास्ते तारफ है, चाचे उहनां दा नाम है मार मंजूर अहमद पुरबाना, रहायश मौजा किलिया वाला, तहसील तांदलिया वाला, जिला फैसलाबाद। अलहमदुल्ला दोस्तों पता है कि हफ्तावार चाचे उन्होंने माशाला हर हफ्ते वाले दिन की वीडियो लगती है। अज भी दिन ने हफ्ते का, तारीख 8 जून, छेवां महीना 2024 और माशाला जानवर मौजूद हैं चाचे को राउंड अबाउट 10 मझा। बाकी इंशाला दोस्तों के कोलो चाचे को डिटेल दोस्तों नाल नाल लैके दिने कि किनिया मझा लगानियां, किनिया दिखानियां, किनिया सेल हुई। अल्लाह पाक की बारगाह दुआ के सदका अपने हबीब सल्लल्लाहु अलैहि वसल्लम दा जिथे भी दोस्त भाई अलहमदुल्ला साढ़े नाल तामन कर दे, जानवर खरीदे या नहीं भी खरीदे, चाचे वास्ते, मेरे वास्ते या दीगर दोस्तों वास्ते दुआ कर दे। अल्लाह पाक उन्होंने दोस्तों अपने हिफ्ज़-ओ-अमान दे विच रखे, खुशाबाद रखे और रिज़्क़ हलाल बरकत पाए। तमाम दोस्तों अगर रिक्वेस्ट है कि माशाल्लाह जितनी मेहनत दोस्तों वास्ते तगो दो चाचे और इलाके फिर के इस उम्र के मेहनत करके दोस्तों वास्ते माशाल्लाह जानवर लैके आते हैं ना, चंगे तो चंगे जानवर तो एक दूसरे तो नायाब तोहफे। वैसे तो अलहमदुल्ला हर कोई अपनी अपनी जगह पर अपना अपने इज्जत और मकाम बना के बैठा है, लेकिन इस धरती से अलहमदुल्ला इस रावी के इलाके दे विच और इस जू से माशाल्लाह जे चाचे और अपने शौक पूरी की है, इज्जत बनाई है या अपना अलहमदुल्ला इस माल के मकाम बनाया तो चाचे और बनाया उदे अलहमदुल्ला साढ़े मोहतरामैन शौकत साहब उन्होंने भी माशाल्लाह बड़ी इज्जत कमाई है। अज एक मज दोस्तों ने बड़ी वड्डी मज ते शौक नाल वेखनी है। बाकी गल्लां बातां डिटेल जानवरां दे नाल नाल नंबर मेरा 0341484596 व्हाट्सएप ते लोकल नंबर है। बाकी चाचे होरी अपना नंबर भी दिंदे ने, जानवरां दी डिटेल दिखाने हैं। वीडियो नूं शुरू तो एंड तक वेख्या करो दोस्तों, ते बाकी जानवरां दी परख कीती कि वाकई चाचे मेहनत की है, जानवर इस काबिल हैं या नहीं हैं जी। अस्सलाम वालेकुम जी, जेडे मेरे निक्के वड्डे दोस्त हैं बिरा हैं सारे सलाम। बाकी रही गल भी मेरी हूँ उम्र है बिल्कुल 60 तो 55 तो 60 साल, लेकिन जी असा शौक किए जिथू जाके माल वेख्या चंगा लिया चंगी जूं पे फिरे हैं, सारा माल चंगा लुडन तो वेख्या चीचा वदन वेख्या पारू और नूरश होया जिथू चंगी माई लभी वो जाके लईए। लेकिन त्री बार दी मझ में एक बार बहुत नाम दस लेना, इस मेरी मझ में लाइए एक मझ को 20 लीटर है, इस वक्त जी दिल कर दी आन के मेरे को चोल आवे। लेकिन दोस्तों की बहुत मेहरबानी, बड़ा ही मेरे नाल तावन करते हैं, बहुत ही तावन करते हैं। हूँ मजी लाइया ने तो कल इंशाला 12 बजे तो पहले मेरी सेल हुई है, उन्होंने बड़ी मेहरबानी। एक मेरी सियालकोट मझ गई है जी, एक मेरी नारोवाल गई मझ, एक मेरी गई है अपना साहिवाल गई है जी मझ। मजी 3, 4, 5 जड़ियाँ पहले सन मैं सारियाँ कर गली, मेरी 5 झाड़ियाँ 5 अल्लाह की मेहरबानी ने मेरी सेल हो गई ने। इस वे मेरी मजी तुम वेख सो तो हैरान रह जासो बी चाची और की किया या की नहीं किया। बहुत चंगी माई लवेंदी है नीली तू लुडन तू रावी दे रुआर पार मझ नहीं चंकी छड़नी। बाकी हूँ साडा उम्र नहीं कूड़ माना वाली किसी दार ठगी लाव, ठगी ला भी करोड़ रुपये दिहाड़ी ला ली लन बेना मैं ठगी लावन वाले थे या करन वाले थे। बाकी रही गल मेरी मच्छी विख्या, जो मच्छी मेरी इस काबिल होवे तो मैं शाबाश देनी, अगर मेरी ना काबिल तो नहीं देनी। बाकी रही गल भाई असा जी भी बनाई है ना इज्जत आपकी बनाई है भाई, साड़ी इज्जत मकाम बने। जिस बंदे ने मां चंगी नहीं पाती ना वो मेरी वापस बदल के लै जाए,
ਇਹ ਗੱਲ ਮੈਂ ਕਰਨਾ ਵੀ ਉਸਨੂੰ ਮੈਂ ਲਿਲ ਕਰਦੇ ਕਹਿੰਦਾ ਬਈ ਉਹ ਮੇਰੇ ਕੋਲ ਬਦਲ ਕੇ ਲੈ ਜਾਵੇ ਮੱਝ, ਬਿਲਕੁਲ ਉਹਨੂੰ ਚੰਗੀ ਨਹੀਂ ਪਾਉਂਦੀ ਮੱਝ। ਇਸ ਵਾਰੀ ਮੈਂ ਇੱਕ ਮੱਝ ਦਾ ਚੁਆਈ ਲਵਾਉਣੀ ਹੈ, ਮੱਝ 20 ਕਿਲੋ ਦੁੱਧ ਮੇਰੀ ਇਸ ਵਕਤ ਹੁਣ ਦਿੰਦੀ, 7 ਦਿਨ ਸੂਈ ਹੋਈ ਹੈ ਮੱਝ ਮੇਰੀ, 5 ਲੀਟਰ ਦੁੱਧ ਨਾ ਦੇਵੇ ਮੇਰਾ ਸਾਰਾ ਕਾਰੋਬਾਰ ਖਤਮ ਹੋ ਗਿਆ ਜੀ। ਅਤੇ ਮੇਰਾ ਨੰਬਰ 0348-6385-92, 0334-6289-728 ਇਹ ਮੇਰਾ ਵਟਸਐਪ ਨੰਬਰ ਹੈ, ਅਗਲਾ ਮੇਰਾ ਆਮ ਨੰਬਰ ਹੈ। ਲਓ ਜੀ ਜਾਨਵਰ ਜੀ, ਮਾਸ਼ਾਅੱਲਾ ਪਹਿਲੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ। ਚਾਚਾ ਜੀ ਦੱਸੋ ਜੀ ਦੋਸਤਾਂ ਨੂੰ ਮਾਸ਼ਾਅੱਲਾ ਡਿਟੇਲ ਜੀ ਮਾਜੋ, ਕੀ ਬਾਤ ਹੈ ਜੀ, ਅੱਲਾ ਪਾਕ ਖੈਰ ਕਰ ਇਹਦੇ ਨਾਲ। ਇਹ ਦੋਸਤ ਵੇਖਣ ਨਾ ਗਿੱਠਾਂ ਤੇ ਫੁੱਟ ਜਿਹਨ, ਜੇ ਫੁੱਟ ਨਹੀਂ ਨਿਕਲੀ ਤਾਂ ਦੱਸਣ, ਫੁੱਟ ਹੈ ਕਿ ਫੁੱਟਬਾਲ ਹੈ ਮਾਸ਼ਾਅੱਲਾ, ਅੱਲਾ ਪਾਕ ਖੈਰ ਕਰ ਦੋਸਤਾਂ ਨੇ ਹੁਣ ਖੁਦ ਪਰਖ ਕਰਨੀ ਹੈ ਕਿ ਵਾਕਿਆ ਹੀ ਚਾਚੇ ਦੀਆਂ ਜਿਹੜੀਆਂ ਮੱਝੀ ਨੇ ਉਹਨਾਂ ਦੀ ਤਾਰੀਫ ਕਰਨ ਹੱਕ ਬਣਦਾ ਹੈ ਜਾਂ ਨਹੀਂ ਬਣਦਾ, ਜਾਂ ਕਿ ਸਿਰਫ ਗੱਲਾਂ ਹੀ ਆਣ ਕੇ ਵੀ ਚਾਚੇ ਦੀ ਮੱਝ ਕੋਈ ਨਹੀਂ ਆਈ ਹੋ ਜੀ, ਕੋਈ ਮੱਝ ਲਿਆ ਕੇ ਵੀ ਖਾਵੇ ਜਿਤਨੇ ਮਰਜ਼ੀ ਮਾਸ਼ਾਅੱਲਾ, ਅੱਲਾ ਪਾਕ ਖੈਰ ਕਰੇ। ਮੁੜ ਦੂਈ ਗੱਲ ਜਿਵੇਂ ਲਈ ਰੱਖ ਸੂਈ ਮੱਝ ਆਖੀ ਦੀ ਹਾਲ ਜਾਵੇ ਫਿਰ ਤਾਂ ਨਸਲ ਦਾ ਮੱਝ ਦੀ ਨਾ ਹੋਈ ਨਾ ਮੁੜੇ ਜੀ। ਮਾਸ਼ਾਅੱਲਾ, ਅੱਲਾ ਖੈਰ ਕਰੇ। ਗੱਲਾਂ ਤਾਂ ਕਿਵੇਂ ਆਉਂਦੇ ਚਾਚਾ, ਭਾਵੇਂ ਕੀਤੀ ਰੱਖੀ ਹੈ ਤੇ 2 ਘੰਟੇ ਦੀ ਵੀਡੀਓ ਬਣਾ ਲਈ ਵੀ ਮੱਝ ਆਪਣੇ ਆਪ ਹੀ ਦੱਸ ਛੱਡਿਆ ਦੋਸਤਾਂ ਨੂੰ ਕਿ ਮੈਂ ਕੁਛ ਆਇਆ ਕਿ ਨਹੀਂ ਆਇਆ। ਹਾਂ ਕਿ ਨਹੀਂ, ਮੈਂ ਵੀ ਮੰਗਾ ਮੱਝ ਦੇ ਮੂੰਹ ਤੇ ਪੰਦਾ ਜਾਂ ਨਹੀਂ ਪੰਦਾ ਤੁਸੀਂ। ਬਿਲਕੁਲ ਮਾਸ਼ਾਅੱਲਾ, ਅੱਲਾ ਪਾਕ ਖੈਰ ਕਰੇ। ਤੇ ਹੁਣ ਦੋਸਤਾਂ ਖੁਦ ਇਸ ਚੀਜ਼ ਦੀ ਪਰਖ ਕਰ ਲੈਣੀ ਕਿ ਵਾਕਿਆ ਹੀ ਮੈਂ 20 ਲੱਖ ਵੀ ਮੰਗਾ ਤਾਂ ਮੱਝ ਦੇ ਮੂੰਹ ਤੇ ਪੰਦਾ ਕਿ ਨਹੀਂ ਪੰਦਾ। ਮੇਰੇ ਵਿਰਾਜ ਸ਼ੌਕਰ ਡੋਗਰ ਕੋ ਖੜੀ ਹੁੰਦੀ ਤੋਂ ਮੰਗਿਆ 30 ਲੱਖ ਰੁਪਈਆ। ਆ ਕਹਿੰਦੇ ਨਾਲ ਦੀ ਕੋਈ ਮੱਝ ਹੈ 30 ਲੱਖ ਦੀ ਮੱਝ ਦੇਣੀ, ਗੜ ਦੇਣੀ ਨੀ ਮੱਝ। ਹੁਣ ਵੇਖ ਲਾ ਪੂਰੀ ਖਲੀ ਏ, ਅਗਾਂ ਪਿਛਾਂ ਨਹੀਂ ਖਲੀ ਕਦੀ, ਅਗਾਂ ਪਿਛਾਂ ਨਹੀਂ ਮੱਝ। ਵੇਖੋ ਜੇ ਫੋਟੋ ਨਹੀਂ ਨਿਕਲੀ ਤਾਂ ਦੱਸੋ ਜੀ ਅੱਜ ਤੋਂ ਲਿਬਾਸ ਵੇਖ ਲਾ ਦੁਨੀ ਤਾਂ ਨਹੀਂ ਹੈ ਜਾਂ ਨਹੀਂ ਹੈ ਜੀ। ਮਾਸ਼ਾਅੱਲਾ ਮਗਰੋਂ ਮਾਸ਼ਾਅੱਲਾ ਜਿਹੜਾ ਨਾ ਪਿਛਾਂ ਫੋਟੋ ਤੇ ਜੇਠ ਪੂਰੀ ਪਿਛਾਂ ਨਿਕਲੇ ਹੋਏ। ਬਿਲਕੁਲ ਜੀ, ਅੱਲਾ ਪਾਕ ਖੈਰ ਕਰੇ। ਦੋਸਤ ਵੇਖਣ ਖੁਦ ਦੁਨੀ ਤੂੰ ਸਾੜ ਤਾਂ ਨਹੀਂ ਲਿਬਾਸ ਉਸੇ ਤੇ ਗਿੱਠਾਂ ਨਾਲ ਸੀ ਥਾਣ। ਮਾਸ਼ਾਅੱਲਾ ਚਾਰਾਂ ਸਾਡਾ ਤੂੰ ਦੋਸਤ ਵੇਖਣ ਮੈਂ ਤੂੰ ਤੁਰਿੰਦਾ ਵੀ ਨਹੀਂ ਵੇਖ, ਐ ਤੁਰਾ ਕੇ ਆਇਆ ਉੱਤਾਂ ਤਾਂ ਨਹੀਂ ਨਹੀਂ ਬੜੀ ਪਿਆਰੀ ਹੈ ਮਗਰ ਅੱਲਾ ਪਾਕ ਖੈਰ ਕਰੇ। ਚੁਆਈ ਠੀਕ ਹੈ ਚਾਚੇ ਦੀ, ਜਿਹੜਾ ਨਾ ਸ਼ੌਕ ਹੈ ਦੋਸਤਾਂ ਨੂੰ ਵੀ ਡੱਬੇ ਵੀ ਮਰਾਵਣੇ ਤੇ ਚੁਆਈ ਵੀ ਕਰਵਾਉਣੀ ਹੈ, ਅੱਲਾ ਪਾਕ ਖੈਰ ਕਰੇ। ਹਜ਼ਾਰ ਵਾਰ ਦਾ ਭਾਈ ਮਨਜ਼ੂਰ ਬੜਾ ਬਲਦਾ ਹੈ ਮਾਸ਼ਾਅੱਲਾ। ਭਾਈ ਮਨਜ਼ੂਰ ਏਡੀ ਵੱਡੀ ਹੋ ਕੇ ਮਾਸ਼ਾਅੱਲਾ, ਕੀ ਬਾਤ ਹੈ ਜੀ, ਅੱਲਾ ਪਾਕ ਖੈਰ ਕਰੇ। ਵੱਡੀ ਮੱਝ ਹੋ ਕੇ ਮਾਸ਼ਾਅੱਲਾ ਤੇ ਬਿਲਕੁਲ ਅਸੀਲ ਤੇ ਸ਼ਰਾਫ ਮਾਸ਼ਾਅੱਲਾ, ਅੱਲਾ ਪਾਕ ਖੈਰ ਕਰੇ। ਬੱਚਾ ਬਾਵੇਂ ਜਿਹੜਾ ਇਹਨਾਂ ਨੱਪੀ ਜਾਵੇ ਮੂੰਹ ਮਾਸ਼ਾਅੱਲਾ ਜੀ, ਅੱਲਾ ਮਿਹਰਬਾਨੀ। ਬੱਚਾ ਨਾ ਛੱਡ ਐਵੇਂ ਬਾਜੇ ਜਮਾਈ ਪੈਰ ਚਾਵੇ ਫਿਰ ਤਾਂ ਗੱਲ ਹੈ, ਕੀ ਬਾਤ ਹੈ ਜੀ, ਅੱਲਾ ਪਾਕ ਖੈਰ ਕਰੇ। ਵਾਰਾ ਮਾਸ਼ਾਅੱਲਾ ਦੂਜਾ ਸੂਈ ਹੋਈ ਏ, 7 ਤੋਂ 8 ਦਿਨਾਂ ਦੀ ਸੂਈ ਹੋਈ ਏ ਮਗਰ ਕੱਟੀ ਏ ਤੇ ਮਾਸ਼ਾਅੱਲਾ ਦੁੱਧ ਜਿਹੜਾ ਹੁਣ ਦੋਸਤਾਂ ਨੂੰ ਚੁਆ ਵੀ ਦੇਣਾ ਤੇ ਭਾਵੇਂ ਕੋਈ 10 ਦਿਹਾੜੇ ਆ ਕੇ ਚੁਆਈ ਕਰਦਾ ਰਹੇ 20 ਲੀਟਰ ਜਿਹੜਾ 20 ਦਿਹਾੜੇ ਦੂਸਰਾ 10 ਦਿਹਾੜੇ ਕੋ ਚੁੰਦਾ ਰਹੇ ਮਾਸ਼ਾਅੱਲਾ 20 ਲੀਟਰ ਜਿਹੜਾ ਦੁੱਧ ਦੀ ਤਸੱਲੀ ਔਰ ਗਰੰਟੀ ਚੁਆਈ ਕਰਵਾ ਕੇ ਮਾਸ਼ਾਅੱਲਾ ਜੀ, ਅੱਲਾ ਪਾਕ ਖੈਰ ਕਰੇ। ਬਾਕੀ ਦੋਸਤ ਲਿਬਾਸ ਆਪਣੇ ਆਪ ਹੀ ਵੇਖਦੇ ਜਾਵਣ ਤੇ ਲਿਆਓ ਬੱਚਾ ਲਗਾਓ ਜੀ ਤੇ ਦੋਸਤ ਨੂੰ ਚੁਆਈ ਦਿਖਾਈਏ। ਇਹ ਮਾਸ਼ਾਅੱਲਾ ਦੋਸਤ ਵੇਖਣ, ਅੱਲਾ ਪਾਕ ਖੈਰ ਕਰੇ, ਬੱਚਾ ਲੱਗਿਆ। ਇਹ ਪਸਮਾ ਹੁੰਦਾ ਤੇ ਇਨਸ਼ਾਅੱਲਾ ਦੋਸਤਾਂ ਨੂੰ ਪਸਮਾ ਵੀ ਦਿਖਾਉਂਦੇ ਹਾਂ ਤੇ ਚੁਆਈ ਵੀ ਨਾਲ ਕਰਾਉਂਦੇ ਹਾਂ। ਪੱਧਰੀ ਜਗ੍ਹਾ ਤੇ ਖਲੋਤੀ ਕੋਈ ਦੋਸਤਾਂ ਦੇ ਨਾ ਥੱਲੇ ਉੱਪਰ ਫਲਾਣ ਗਾ ਇਹ ਪਸਮਾ ਹੁੰਦਾ ਪਿਆ ਬਿਲਕੁਲ ਪੱਧਰੀ ਜਗ੍ਹਾ ਤੇ, ਇਹ ਵੀ ਦੋਸਤ ਵੇਖ ਸਕਦੇ ਜੀ ਬਿਲਾ ਜੀ ਜਗ। ਇਹ ਆਪਣਾ ਪੈਸਾ ਜਦ ਪਸਮਾ ਹੋ ਜਾਵੇ ਤਾਂ ਦੱਸਿਆ ਜੇ ਦੋਸਤਾਂ ਨੂੰ ਚੁਆਈ ਦਿਖਾਉਂਦੇ ਹਾਂ।
ਜੀ ਸਾਜਦ ਬਾਈ ਹੋ ਗਿਆ ਪਸਮਾ ਇਹ ਮਾਸ਼ਾਅੱਲਾ ਮਜ਼ੀਦ ਵੇਖ ਲੈਣ ਦੋਸਤ ਬੱਚਾ ਲੱਗਿਆ ਤੇ ਇਹ ਬੰਨੋ ਬੱਚਾ ਪਸਮਾ ਹੋ ਗਿਆ ਤੇ ਦੋਸਤਾਂ ਨੂੰ ਖੈਰ ਨਾਲ ਪਸਮਾ ਦਿਖਾਉਂਦੇ ਕਰੋ ਆਪਣਾ ਸਾਜਦ ਬਾਈ ਚੁਆਈ ਚਵਾਂ ਥਣਾਂ ਦੀਆਂ ਧਾਰਾਂ ਮਾਰ ਕੇ ਨਾ ਤੇ ਕਰੋ ਜੀ ਚੁਆਈ ਅੱਲਾ ਖੈਰ ਕਰੇ ਦੋਸਤਾਂ ਨੂੰ ਦਿਖਾਓ ਚੁਆਈ ਇਹ ਵੇਖਣ ਨਾ ਮਾਸ਼ਾਅੱਲਾ ਦੋਸਤ ਇਹ ਬਲਟੀ ਨਜ਼ਰ ਆ ਰਹੀ ਹੈ ਲਿਬਾਸ ਵੇਖਣ ਨਾ ਦੋਸਤ ਮਾਸ਼ਾਅੱਲਾ ਪੁੱਛਲ ਵੇਖਣ ਸੱਚ ਹੋ ਰਿਹਾ ਕਿ ਕੋਈ ਨਹੀਂ ਖੈਰ ਨਾਲ ਮੱਝੀ ਤਾਂ ਮਾਸ਼ਾਅੱਲਾ ਕਿਵੇਂ ਦਿਨ ਬੜੀਆਂ ਡੇਰ ਦੇਰ ਚੰਗੀਆਂ ਲੇਕਿਨ ਅੱਲਾ ਖੈਰ ਕਰੇ ਚਾਚੇ ਦਾ ਜੋੜ ਬੜਾ ਔਖਾ ਬਣ ਸੀ ਗਿਆ ਚਾਚੇ ਦਾ ਜੋੜ ਬਣਾਉਣ ਵਾਸਤੇ 60 ਸਾਲ ਦਾ ਹੋਣਾ ਪਵਣਾ ਪੈ ਰਿਹਾ ਅੱਲਾ ਪਾਕ ਖੈਰ ਕਰਿਆ ਮਾਸ਼ਾਅੱਲਾ ਚੁਆਈ ਵੇਖਣ ਬਿਲਕੁਲ ਮਾਸ਼ਾਅੱਲਾ ਨਰਮ ਚੁਆ ਅੱਲਾ ਪਾਕ ਖੈਰ ਕਰੇ ਤੇ ਮੱਝ ਉਹ ਲੈਣੀ ਹੈ ਜਿਹੜੀ ਮੱਝ ਕਿਵੇਂ ਦਿਨ ਥੱਲੇ ਬੈਠਿਆਂ ਵੀ ਸਵਾਦ ਦੇਵੇ ਵੀ ਵਾਕਿਆ ਹੀ ਚਾਚਾ ਸ਼ੌਕ ਕਰ ਚੁਆਈ ਤੇ ਵੀ ਪੂਰਾ ਦੁੱਧ ਤੇ ਵੀ ਪੂਰਾ ਤੇ ਨਾਮ ਵੀ ਅੱਪਦਾ ਵੀ ਬਣਾ ਬਣਾ ਬਸ ਗੱਲ ਆਏਗੀ ਕਿਵੇਂ ਚਾਚਾ ਇੱਕ ਦੇ ਪਿਆਂ ਦਿਆ ਵੀ ਬੈੜੀਆਂ ਮੱਝੀਆਂ ਇਕੱਠੀਆਂ ਕਰਨੀਆਂ ਉਹ ਤੇ ਮੇਰੇ ਕੋਲ 100 ਦਿਹਾੜੀ ਦੀ 100 ਦਿਹਾੜੀ ਦੀ ਕਰ ਲਈਏ ਪਰ ਇਹੋ ਜੀ ਮੱਝ ਕਸਮ ਅੱਲਾ ਪਾਕ ਦੀ ਏ ਮੈਂ ਚਾਹੀਦਾ ਕਿ ਖੋਤਾ ਕਾਲ ਮੈਂ ਸਾਰਾ ਦੇ ਗੱਡੀ ਭਜਾਈ ਅੱਜ ਮੈਂ ਸਾਰਾ ਦੇ ਗੱਡੀ 3 ਵਜੇ ਤੇ ਭਜਾਈ ਏ ਮੈਨੂੰ ਮਾ ਚੰਗੀ ਕਾਇਨ ਤਕਰੀ ਬੋ ਜੇ ਪੈਸੇ ਪਾ ਕੇ ਇਸ ਤਰ੍ਹਾਂ ਯਾਰ ਜੇ ਮੈਂ ਨਹੀਂ ਤਕਰੀ ਤਾਂ ਮੈਂ ਲਈ ਮਾਜ ਕਾਇ ਨਹੀਂ ਜਿਹੜੀਆਂ ਹੜਦਾ ਮੱਝੀ ਖੜੀਆਂ ਮੇਰੀ ਇੱਕ ਦੋ ਤੂੰ ਮਾਜ ਬਾਤ ਨਹੀਂ ਖੜਦਾ ਤਾਂ ਦੱਸ ਚਾ ਮਾਸ਼ਾਅੱਲਾ ਨਹੀਂ ਮਾਸ਼ਾਅੱਲਾ ਢੇਰ ਚੰਗੀਆਂ ਨੇ ਇੱਕ ਦੂਸਰੇ ਤੋਂ ਅੱਲਾ ਪਾਕ ਖਿਆਲ ਕਰੇ ਮੋੜੋ ਇਹ ਤਾਂ ਹਰ ਬੰਦਾ ਲੈਂਦਾ ਤੇ ਆਂਦਾ ਜੀ ਫਲਾਣੇ ਤੋਂ ਮੇਰੀ ਚੰਗੀ ਤੇ ਮੋਲ ਵੇਖੋ ਤੇ ਮੋਲ ਮੋਲ ਨਹੀਂ ਵੇਖਣਾ ਮੈਂ ਮੱਝੀ ਨੂੰ ਵੇਖਣਾ ਪੁੱਤ ਜੀ ਮੋਰ ਜੀ ਨੂੰ ਚੰਗੀ ਨਾ ਪਵੇ ਕੋਈ ਮਾਈ ਦਾ ਲਾਲ ਮੈਨੂੰ ਦੱਸੇ ਮੈਂ ਮੇਰੇ ਨਾਲ ਬਦਲ ਲੈ ਜਾਓ ਕੋਈ ਮਾਈ ਦਾ ਲਾਲ ਆ ਕੇ ਬਦਲਾਵੇ ਤਾਂ ਗੱਲ ਏ ਮੈਂ ਤੈਨੂੰ ਦੱਸਦਾ ਪਿਆ ਵੀ ਮੇਰੇ ਕੋਲ 10 ਵਾਰੀ ਕੋਈ ਬਦਲੇ ਨਾ ਬਦਲਾ ਤਾਂ ਕਿ ਆਪਦੇ ਪਿਓ ਦਾ ਵੀ ਨਹੀਂ ਆ ਸਹੀ ਹੋ ਗਿਆ ਜੀ ਅੱਲਾ ਪਾਕ ਖਿਆਲ ਕਰੇ ਅੱਲਾ ਨਾ ਕਰੇ ਮੱਝ ਉੱਤੇ ਜਾ ਕੇ ਕੋਈ ਵੀ ਚੰਗੀ ਨਾ ਨਿਕਲੇ ਤੇ ਬਿਲਾ ਜਿਜਕ ਹਾਂ ਬਦਲ ਲੈ ਆਪਣਾ ਬਦਲ ਕੇ ਲੈ ਜਾ ਸਕਦੇ ਨੇ ਆ ਸਗਲਾ ਵੀ ਖਾ ਨਿੱਕੇ ਸਗਲੇ ਮੁੜ ਕੇ ਰੱਖਣੇ ਵੱਡੇ ਭਾਂਡੇ ਰੱਖੀਏ ਮਾਜੀ ਹੋ ਜੀ ਦੇਖੂ ਕੇ ਕਿਹੜਾ ਐਡੀਆਂ ਦੀ ਬਾਲਟੀਆਂ ਲੈ ਕੇ ਬੰਦਾ 4-7 ਸੇਬ ਦੀ ਬਾਲਟੀ ਹੁੰਦੀ ਹੈ ਅਗਲੇ ਆਂਦੇ ਨੇ 10 ਕਾਲੀਆਂ 7 ਕਾਲੀਆਂ 8 ਕਾਲੀਆਂ ਇਹੋ ਜੀ ਮਾਈ ਦੀ ਕੱਟੀ 2 ਲੱਖ ਦੀ ਜੰਮਦੀ ਹੈ ਗਰਮਾਲਿਆ ਮਾਸ਼ਾਅੱਲਾ ਬਸ ਦੁੱਧ ਪਲੇ ਤਲ ਇੱਥੇ ਆ ਵੇਖੋ ਜੀ
ਇਹ ਥੋੜਾ ਜਿਹਾ ਦੁੱਧ ਵਿੱਚ ਰੱਖਿਆ, ਕਈ ਦੋਸਤਾਂ ਦੇ ਨਜ਼ਾਰੇ ਦੁੱਧ ਕਿਉਂ ਰੱਖਦੇ? ਵੈਸੇ ਆਦਤ ਹੁੰਦੀ ਕਿ ਖਾਲੀ ਬਰਤਨ ਮਾਝਦੇ ਲੈ ਕੇ ਥੱਲੇ ਨਹੀਂ ਪਾਉਣਾ ਚਾਹੀਦਾ, ਜਦੋਂ ਥੱਲੇ ਲੈ ਕੇ ਉੱਠੀ ਉਹ ਦੁਬਾਰਾ ਕੋਈ ਨਾ ਕੋਈ ਵਿੱਚ ਦੁੱਧ ਦਾਰਾਂ ਲਾਜ਼ਮੀ ਹੋਣੀਆਂ ਚਾਹੀਦੀਆਂ। ਸਾਰੀ ਰਾਤ ਮੋਬਾਇਲ ਸੁਣਨੇ ਹੁੰਦੇ ਨੇ, ਲਾਣੀਆਂ ਨਾਲ ਰਾਬਤੇ ਹੁੰਦੇ ਨੀ ਨੰਦੇ ਨਾ, ਨਵੀਂ ਜਨਰੇਸ਼ਨ ਨੇ ਗੱਲ ਤਾਂ ਖਾਲੀ ਹੋ ਜਾਂਦੀ ਹੈ, ਇੱਕ ਪਾਸੋਂ ਨਪਣਾ ਦੂਜੇ ਪਾਸੇ ਚੋ ਕੇ ਨਾ ਪਾਦੇ ਵਾਲਾ ਜੀ ਵਕਾ ਤੇ ਨਾ ਖੁਰਾਕਾਂ। ਹਾਂਜੀ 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 ਦੂਸਰਾ ਬਰਤਨ ਲੈ ਉਹਦੇ ਪਲਟ ਲਓ, ਇਹਦੇ ਉੱਤੇ ਵਿਖਾਇਆ ਮੁੱਲ ਚਾਚਾ ਮੰਗ ਲੈਂਦਾ ਮੱਝੀ ਦਾ, ਮੱਝੀ ਦੇ ਅੱਗੋਂ ਵੇਖਣ ਚੁਆਈ ਵੀ ਤੇ ਹਰ ਗੱਲ ਵੀ ਵੇਖਣ, ਇਹ ਵੀ ਗੱਲ ਵੇਖਣ, ਨਸਲ ਵੇਖਣ, ਦੁੱਧ ਵੇਖਣ, ਮੱਝੀ ਦੇ ਵਜੂਦ ਵੇਖਣ, ਮੱਝੀ ਦੀ ਖਸਲੀਅਤ ਵੇਖਣ, ਬਾਕੀ ਮੁੱਲ ਬਾਅਦ ਹੀ ਸੋਚਿਆ, ਮੁੱਲ ਬਾਅਦ ਹੀ ਸੋਚਿਆ ਜਾਂਦਾ। ਜੋ ਮੱਝ ਵੀ ਜਿਹੜੀ 50 ਲੱਖ ਦੀ ਹੈਗੀ ਸ਼ੌਕਤ ਕੋਲ ਖਲੀ ਹੈ ਜੀ, ਉਹ ਮੱਝ ਵੀ ਜਿਹੜੀ ਹੈ ਮੰਡੀ ਦਾ ਵੀ 10-10, 20-20 ਲੱਖ, 15-15 ਲੱਖ, 16-16 ਵਿਕਦੀ ਪਈ ਜੀ, ਬਿਲਕੁਲ ਲਖਿਆਰ ਬੰਦਿਆਂ ਨੂੰ ਪਤਾ ਸ਼ੌਕ ਹੈ ਮੱਝੀ ਦਾ, ਉਹ ਨਹੀਂ ਗੱਲ ਕਰਦੇ ਵੀ ਕੀ ਮੁੱਲ ਹੈ ਜੇ ਕੀ ਨਹੀਂ। ਅੱਛਾ ਚਾਚਾ ਲਖਿਆਰ ਕਰੇ ਚੁਆਈ ਆਪਾਂ ਕਰਵਾ ਲਈ ਮਾਸ਼ਾਅੱਲਾ, ਤੇ ਅਗਲੇ ਚ ਦਾਰਾ ਮਾਰ ਕੇ ਤੇ ਅਗਲੇ ਸਾਰੇ ਬੱਚੇ ਨੂੰ ਛੱਡ ਦਿਓ ਜੀ, ਛੱਡ ਕੱਟੀ ਨਹੀਂ ਮਾਰਨਾ। ਤੇ ਇਹਦੀ ਕੀਮਤ ਦੱਸੋ ਜਾਚੋ ਜੀ, ਕੀਮਤ ਦੱਸਣੇ ਆ ਤੇ ਕੀਮਤ ਨਹੀਂ ਦੱਸਣੀ ਜੀ,
ਕਿਉਂ ਜੀ? ਕੀਮਤ ਜਸ ਮੇਰੇ ਦੋਸਤ ਨੂੰ ਪਸੰਦ ਹੋਈ ਨਾ ਜੀ ਤੇ ਦਿਲ ਦੀ ਨਜ਼ਰਾਂ ਨਾਲ ਮੰਗੀ, ਠੀਕ ਹੈ, ਉਹਨੂੰ ਦੇਣੀ ਨਹੀਂ ਤਾਂ ਮੈਂ ਤਾਂ ਬਰੀਡਰ ਵਧਾਣਾ ਕੱਤੀ ਮੈਂ ਤਾਂ ਮਗਰ ਮੈਂ ਮੈਂ ਵੇਚਣੀ ਕਾਇ ਨਹੀਂ। ਹੂੰ, ਠੀਕ ਹੋ ਗਿਆ ਜੀ, ਲਾ ਕਰ ਛੱਡ ਦੋ ਬੱਚੇ ਨੂੰ, ਅਗਲੇ ਜੋੜੇ ਇਸ ਦੋਸਤਾਂ ਨੂੰ ਵਿਖਾਓ ਵੀ ਛੱਡ ਦਿੱਤੀ ਹੋਈ ਹੈ ਜੀ। ਮਾਸ਼ਾਅੱਲਾ ਹੋਰ ਚੋਲ ਹੋਰ ਸਿਰਫ ਚੰਦ ਕੱਤੀ ਨੂੰ ਗਣੀ ਗਾੜੀ ਗਣੀ ਗਾੜੀ। ਅੱਛਾ, ਗਾੜੀ ਮੈਂ ਤੇ ਢੇਰ ਡੱਡੀ ਢੇਰ ਗਾੜੀ ਡੱਡੀ ਹੈ ਮਾਈ ਜੀ, ਮੈਂ ਕੱਤੀ ਭਾਵੇਂ ਨਾ ਲੱਗ ਜਾਏ ਮੁਕੱਤੀ ਵੀ ਜਿਹੜੀ ਹੈ ਨਾ ਕੱਤੀ ਮਾਸ਼ਾਅੱਲਾ ਢੇਰ ਚੰਗੀ। ਮੈਂ ਮਨਜ਼ੂਰ ਕੀ ਆਂਦੇ ਦੋਸਤਾਂ ਦੇ ਫਾਲ ਨੂੰ ਛੱਡਦੇ ਨਹੀਂ ਹੈ ਜੀ, ਦੋਸਤਾਂ ਨੇ ਚੁਆਈ ਵੇਖ ਲਈ, ਅੱਲਾ ਖੈਰ ਕਰੇ ਔਰ ਦੋਸਤ ਖੁਦ ਇਸ ਚੀਜ਼ ਦਾ ਕਿਵੇਂ ਰਿਜ਼ਲਟ ਕੱਢ ਲਏ ਸਨ ਔਰ ਪਰਖ ਕਰ ਲਏ ਸਨ ਕਿ ਵਾਕਈ ਚਾਚੇ ਦੇ ਜਾਨਵਰ ਯਾ ਚਾਚੇ ਦੀਆਂ ਗੱਲਾਂ ਬਰਾਬਰ ਰਹਿਣ ਜਾਣੇ ਮਾਸ਼ਾਅੱਲਾ ਹੈ ਜੀ। ਅੱਲਾ ਪਾਕ ਕਰ ਕਰਿਆ ਦੋਸਤ ਵੇਖਣ ਚੁਆਈ 13 ਕਿਲੋ ਦਾ ਸਗਲਾਇਆ, 13 ਕਿਲੋ ਦਾ ਸਾਡਾ ਮਿਣਿਆ ਹੋਇਆ, ਆ 10 ਕਿਲੋ ਦੀ ਬਾਲਟੀ ਹੈ ਮਾਸ਼ਾਅੱਲਾ ਜੀ। ਬਾਕੀ ਅਗਲੀ ਗੱਲ ਵੇਖ ਲੈ, ਮਿਣਨਾ ਤਾਂ ਆ ਜਾ ਮਿਣ ਛੜੀਏ, ਨਹੀਂ ਮਿਣਾਂ ਨਾਲ ਟਾਈਮ ਜ਼ਾਇਆ ਹੁੰਦਾ ਦੋਸਤਾਂ ਦੇ। ਭਾਈ ਮਨਜ਼ੂਰ ਆਈ ਡੱਬਾ ਮਾਰ ਲੋ ਜੋ ਚਾਚੇ ਦੀ ਸ਼ੌਕ ਹੈ, ਮੈਂ ਨਾ ਦੋਸਤਾਂ ਦੇ ਸਾਹਮਣੇ ਨਜ਼ਰ ਹੁੰਦਾ ਪਿਆ ਜੀ, ਕੋਈ ਨਹੀਂ ਜਿਵੇਂ ਤਾਂ ਦੋਸਤ ਮੇਰਾ 20 ਲੀਟਰ ਦੀ ਪੱਕੀ ਗਰੰਟੀ, 22 ਲੀਟਰ ਮਾਈ ਕੋਲ, ਮੈਂ 20 ਦੀ ਦੱਸੇ ਸਾਂ ਇੱਕ, ਅੱਲਾ ਖੈਰ ਕਰੇ, ਨਜ਼ਰ ਵੀ ਹੋ ਜਾਂਦੀ ਬਲਟਾ ਦਾ ਮਾਰਨ ਦਾ। ਭਾਈ ਮਨਜ਼ੂਰ ਜੀ ਨਿੱਬੂ ਤਰਾ ਮਾਈ ਨਿਚੜ ਗਈ, ਮਗਰ ਲਾਵੇਂ ਨਾ ਕੈਮਰਾ ਬੰਦਿਆਂ ਦੇਣ ਵਿੱਚ ਛੱਡਾ ਉਵੇਂ ਲਈ ਕੋਈ ਕੋਈ ਸ਼ੱਕ ਨਹੀਂ ਰਹਿ ਗਈ ਇਹ ਵੇਖਣ ਦੋਸਤ। ਅੱਛਾ ਰਹਿ ਗਈ ਮਾਈ, ਬਿਲਕੁਲ ਨਿਚੜ ਗਈ ਜਿਵੇਂ ਨਿੱਬੂ ਨੂੰ ਛੱਡਦਾ ਜੀ। ਮਾਸ਼ਾਅੱਲਾ ਅੱਲਾ ਖੈਰ ਕਰੇ, ਲੈ ਆਓ ਜੀ ਅੱਗੇ ਜੀ। ਅੱਲਾ ਦੂਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ, ਚਾਚਾ ਜੀ ਦੱਸੋ ਜੀ ਇਹਦੀ ਡਿਟੇਲ। ਮਾਸ਼ਾਅੱਲਾ ਕੱਟੀ ਮਾਈ ਦੇ ਮਗਰ ਹੈ ਮਾਸ਼ਾਅੱਲਾ ਜੀ, ਕਿਆ ਮਾਈ ਦਾ ਲਾਜਵਾਬ, ਮਾਈ ਕੋ 16 ਲੀਟਰ ਦੋ ਚੁਆਕ ਦਿਸਾਂ ਜੀ ਦੀ ਦਿਲ ਕਰਦੀ ਆ ਮਾਸ਼ਾਅੱਲਾ ਜੀ। ਅੱਲਾ ਪਾਕ ਕਰ ਮਾਈ ਦੀ ਅੱਡੀਆਂ ਮੱਜੀ ਕਿਦੋਂ ਲੱਭਦੀਆਂ ਨੇ ਮਾਸ਼ਾਅੱਲਾ। ਅੱਲਾ ਪਾਕ ਕਰ ਬਹੁਤ ਲਾਜਵਾਬ ਮਾਈ, ਬਹੁਤ ਲਾਜਵਾਬ ਮਾਈ, ਰੋਗ ਰੋਗ ਦਾ ਮੈਂ ਇਹਨੂੰ ਥਾਣ ਮੁੱਠੀ ਭਰ ਜੀ। ਅੱਲਾ ਪਾਕ ਖੈਰ ਕਰੇ ਦੋਸਤ ਵੇਖਣ ਮਾਸ਼ਾਅੱਲਾ ਲਿਬਾਸ ਜਿਵੇਂ ਕਰਕੇ ਅਗਲੀ ਮਾਈ ਦਾ ਮਾਸ਼ਾਅੱਲਾ ਵੇਖਿਆ ਉਵੇਂ ਇਹਦੇ ਵੀ ਗੱਲਾਂ ਖੁਦ ਦੋਸਤ ਕਰਨ ਮਾਸ਼ਾਅੱਲਾ ਇਨਸ਼ਾਅੱਲਾ ਜੀ। ਅੱਲਾ ਪਾਕ ਖੈਰ ਕਰੇ, ਬਾਕੀ ਜਾਨਵਰ ਦੇ ਹਰ ਅੰਗ ਅੰਗ ਤੇ ਦੋਸਤਾਂ ਨੇ ਨਜ਼ਰ ਮਾਰਨੀ ਹੈ ਤੇ ਵੇਖਣਾ ਤੇ ਪਰਖ ਕਰਨੀ। ਅੱਲਾ ਪਾਕ ਖੈਰ ਕਰੇ, ਇਹਦੀ ਡਿਟੇਲ ਦੱਸੋ ਜੀ ਚਾਚਾ ਜੀ, ਕਦੋਂ ਦੀ ਸੂਈ ਹੋਈ, ਕਿੰਨਵਾਂ ਵਾਰਾ ਸੂਈ ਸੂਈ ਹੈ ਕੱਟੀ ਮੰਗਰ ਸੂਆ ਨਾੜਵਾ ਮਾਈ ਕੱਟੀ ਦੇਵੇ ਇਹ ਨਜ਼ਰ ਹੁੰਦਾ ਕੱਟਵਾ ਨਾੜਵਾ ਕੱਚੇ ਸੂਈ ਤੇ ਕੱਚਾ ਨਾੜਵਾ ਮਾਸ਼ਾਅੱਲਾ ਜੀ। ਦੂਸਰਾ ਦਿਨ ਨੇ ਸੂਈ ਨੂੰ ਤੇ ਦੂਸਰਾ ਹੀ ਵਾਰਾ ਸੂਈ ਹੈ ਜੀ, ਦੂਸਰਾ ਵਾਰਾ ਸੂਈ ਹੈ ਪਰ ਮਾਈ ਲਾਜਵਾਬ ਹੈ ਤੂੰ ਮਾਈ ਦੇ ਥੱਬੇ ਚੱਡੇ ਦੇ ਮਾਸ਼ਾਅੱਲਾ। ਅੱਲਾ ਪਾਕ ਖੈਰ ਕਰੇ, 16 ਲੀਟਰ ਜੀ ਦੀ ਕਰਦੀ ਮਰਜ਼ੀ ਕਰਦੀ ਆਣ ਕੇ ਚੋਲੇ ਮਾ ਜਜਾ ਇਨਸ਼ਾਅੱਲਾ ਜਿਸੇ ਮਾਈ ਮਗਰ ਮਾਸ਼ਾਅੱਲਾ ਕੱਟੀ ਦੂਸਰਾ ਦਿਨ ਨੇ ਦੂਸਰਾ ਹੀ ਵਾਰਾ। ਦੱਸੋ ਚਾਚਾ ਜੀ ਇਹਦੀ ਦੋਸਤਾਂ ਨੂੰ ਕੀਮਤ ਕਿਹੜੀ ਦੱਸਣੀ ਜੀ? ਮੰਗੀ ਬਾਰਾਂ ਲੱਖ ਠੀਕ ਹੈ, 7 ਲੱਖ ਰੁਪਇਆ ਮਾਸ਼ਾਅੱਲਾ ਜੀ, 7 ਲੱਖ ਰੁਪਇਆ ਦੋਸਤਾਂ ਵਾਸਤੇ ਡਿਮਾਂਡ ਹੈ ਤੇ ਦੋਸਤਾਂ ਨੂੰ ਕਿਰਾਇਆ ਖਰਚੇ ਵੀ ਚਾਚਾ ਜੀ ਅੱਛੇ ਖਾਸੇ ਪੈ ਜਾਂਦੇ ਪਿਆਰ ਮੁਹੱਬਤ ਕਰਕੇ। 70,000 ਰੁਪਇਆ ਲੈ ਲਿਆ, 30,000 ਰੁਪਇਆ ਦੋਸਤਾਂ ਨੂੰ ਮਾਸ਼ਾਅੱਲਾ ਗੁੰਜਾਇਸ਼ ਕਰਕੇ 6 ਲੱਖ ਤੇ 70,000 ਆਇਆ ਦੋਸਤਾਂ ਦੀ ਕਦਰ ਹੈ ਜੀ ਜੀ ਮਾਸ਼ਾਅੱਲਾ ਜੀ। ਅੱਗੇ ਲੈ ਆਓ ਜੀ ਮਾਸ਼ਾਅੱਲਾ, ਤੀਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਚਾਚਾ ਜੀ, ਦੱਸੋ ਜੀ ਦੋਸਤਾਂ ਨੂੰ ਜੀ। 3 ਦਿਨਾਂ ਦੀ ਸੂਈ ਹੋਈ ਮਾਸ਼ਾਅੱਲਾ, ਬੋਲ ਆ ਸਕਾ 13 ਲੀਟਰ
ਕੋਈ ਨੀ ਖੈਰ ਲੈ ਆ ਜਾਂਦਾ ਬੱਚਾ ਮਾਸ਼ਾਅੱਲਾ ਕੇ ਲੈ ਆਵੋ ਤੇ ਪਹਿਲਾ ਵਾਰਾ ਪਹਿਲਾਂ ਜੋਟੀ ਸੂਈ ਹੋਈ ਤੇ ਸੂਈ ਨੂੰ ਦਿਨ ਦੱਸਦੇ ਪਿਓ ਚਾਚਾ ਜੀ ਹੋ ਗਏ ਨਾ ਤੀਸਰਾ ਦਿਨ ਹੈ ਮਾਸ਼ਾਅੱਲਾ ਸੂਈ ਨੂੰ ਕੱਟਾ ਮਗਰ ਜੀ ਇਹ ਕੱਟਾ ਦੋਸਤ ਮਾਸ਼ਾਅੱਲਾ ਵੇਖੇ ਬਿਲਕੁਲ ਕਾਲੀ ਮੁਸ਼ਕੀ ਮਾਸ਼ਾਅੱਲਾ ਗਰਦਨ ਮਾਈ ਦੀ ਵੇਖੋ ਮੋਰ ਮਾਈ ਦੀ ਬੂਥ ਵੇਖੋ ਮੋਰ ਸਿਰੀ ਮਾਈ ਦੀ ਵੇਖੋ ਸਿੰਘੀ ਮਾਈ ਦੀ ਵੇਖੋ ਮਾਸ਼ਾਅੱਲਾ ਜੀ ਅੱਲਾ ਪਾਕ ਕਰ ਕੇ ਦੁਈਏ 13 ਲੀਟਰ ਜਿੰਦੀ ਦਿਲ ਕਰਦੀ ਆਂ ਤੇ ਚੋਰ ਨਸਲ ਦਾਤ ਮਾਈ ਰੱਖੀ ਹੋਈ ਏ ਦੁਈਆਂ ਨੇ ਮਾਸ਼ਾਅੱਲਾ ਪਹਿਲਾ ਵਾਰਾ ਤੀਸਰਾ ਦਿਨ ਸੂਈ ਨੂੰ ਤੇ 13 ਲੀਟਰ ਦੋਨਾਂ ਟਾਈਮਾਂ ਦੇ ਦੁੱਧ ਦੀ ਚੁਆਈ ਕਰਵਾ ਕੇ ਜਿਹਦੇ ਅਗਲਾ ਸਾਈ ਮਾਮੇ 20 ਲੱਖ ਰੁਪਈਆ 20 ਲੱਖ ਰੁਪਈਆ ਜੀ ਮਾਸ਼ਾਅੱਲਾ ਗੱਲ ਨਹੀਂ ਕਰਨੀ ਆ ਕੋ ਗੱਲ ਕਰਨੀ ਜਿਹੜੇ ਮਾਈ ਦੇ ਮੁੱਲ ਤੇ ਬਟਣਾਂ ਦਾ ਵੀ ਭਾਈ ਸ਼ੌਕ ਜਿਹੜੇ ਰੱਖ ਦੇਣ ਨਾ ਵੇਖ ਲੈ ਵਾਜ਼ਿਆ ਬਟਣ ਮਾਈ ਦੇ ਦਿਸਦੇ ਪੈ ਜੀ ਬਿਲਕੁਲ ਐਵੇਂ ਹੀ ਅੱਲਾ ਖੈਰ ਕਰੇ ਕੋਲੀ ਕਾਈ ਨੇ ਇੱਕ ਅੱਧੀ ਦਿੱਤੀ ਸ਼ੂ ਪੇਪਰ ਜਿਵੇਂ ਹੁੰਦਾ ਇੰਜ ਮਾਈ ਦਾ ਚਮੜੀ ਏ ਮਾਈ ਮਾਸ਼ਾਅੱਲਾ ਜੀ ਥਨ ਚਵਾਪ ਅਸਮਾ ਛੱਟਾ ਫਾਰ ਚਾਚਾ ਹਰ ਚੀਜ਼ ਦੀ ਤਸੱਲੀ ਹੈ ਨਾ ਜੀ ਅੱਲਾ ਖੈਰ ਕਰੇ ਚਵਾਈ ਪਹੁੰਚਦਾ ਨਾ ਮੇਰੀ ਅਸਤੀ ਵੀ ਚਵਾਈ ਦਾ ਚਾਚਾ ਟਾਈਮ ਥੋੜਾ ਜਿਹਾ ਸ਼ਾਰਟ ਹੈ ਇਸ ਵਜ੍ਹਾ ਤੋਂ ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਚਵਾਈ ਪੈਂਦਾ ਤੈਨੂੰ ਠੰਡ ਪਾ ਜਾਵੇ ਹਰ ਬੰਦਾ ਕੋਈ ਨਹੀਂ ਅੱਲਾ ਖੈਰ ਕਰੇ ਕੋ ਦੋਸਤ ਠੰਡ ਪਵੇ ਆ ਪਸੰਦ ਕਰਦਾ ਤੇ ਇਨਸ਼ਾਅੱਲਾ ਉਹਨਾਂ ਨੂੰ ਵੀਡੀਓ ਲਾਈਵ ਦਿਖਾ ਦਿਸਾਂਗੇ ਤੇ ਦੱਸੋ ਚਾਚਾ ਦੋਸਤਾਂ ਨੂੰ ਕੀਮਤ ਦੇ ਦੇ ਕੀਮਤ ਕਾਈ ਨਹੀਂ ਠੀਕ ਹੈ ਕੀਮਤ ਕਿਹੜੀ ਮਾਈ ਦੀ ਕੀਮਤ ਕਰਨੀ ਕਾਈ ਨਹੀਂ ਜੀ ਮਾਈ ਤਾਂ 8 ਲੱਖ ਦੀ ਠੀਕ ਹੈ ਲੇਕਿਨ ਮਾਈ ਦੀ ਕੀਮਤ ਨਹੀਂ ਕਰਨੀ ਉਹ ਜੀ ਕੀਮਤ ਮਾਈ ਦੀ 6 ਲੱਖ ਰੁਪਈਆ ਜੀ ਠੀਕ ਹੈ 10000 ਰੁਪਈਆ ਛੱਡ ਦੇਣਾ ਜਿਹੜਾ ਦੋਸਤ ਲੈ ਜਾਵੇ ਠੀਕ ਹੈ ਸਾਡ ਕੇ ਨਾ ਜੀ ਜੀ ਬਾਕੀ ਜਿਹੜਾ ਨਾ ਮਾਈ ਦਾ 5,90,000 ਰੁਪਇਆ ਲੈ ਲੈਣਾ 5,90,000 ਰੁਪਇਆ 6 ਲੱਖ ਦੋਸਤਾਂ ਵਾਸਤੇ ਡਿਮਾਂਡ ਹੈ ਤੇ ਆਇਆ ਦੋਸਤਾਂ ਦੀ ਕਦਰ ਆਜਾ ਜੀ ਇਨਸ਼ਾਅੱਲਾ ਮੱਜੀ ਕਿਦੂ ਲੱਭਦੀਆਂ ਬਾਈਆ ਜੀ ਠੀਕ ਹੋ ਗਿਆ ਜੀ ਅੱਲਾ ਖੈਰ ਕਰੇ ਲੈ ਆਓ ਜੀ ਅੱਗੇ ਜੀ ਅੱਗੇ ਮਾਸ਼ਾਅੱਲਾ 4 ਨੰਬਰ ਤੇ ਜਾਨਵਰ ਦਿਖਾ ਰਹੇ ਜੀ ਚਾਚਾ ਜੀ ਦੱਸੋ ਜੀ ਦੋਸਤਾਂ ਦੀ ਗੱਬਾਂ ਜੀ 10 ਦਿਨ ਨਹੀਂ ਸੁਣਦੀ ਠੀਕ ਹੈ ਪੂਰੇ 10 ਦਿਨ ਜੀ ਮਾਸ਼ਾਅੱਲਾ ਬਹੁਤ ਅਸੀਰ ਸਾਹਿਬ ਭਾਵੇਂ ਥਾਂ ਨੱਪੀ ਰੱਖ ਜੋ ਕੁਝ ਕੀਤੀ ਰੱਖ ਹੋਣੀ ਕੀਤੀ ਰੱਖ ਮਾਸ਼ਾਅੱਲਾ ਜੀ ਅੱਲਾ ਪਾਕ ਕਲਿਆਣ ਜੀ ਪੂਰੀ 5 ਕਲਿਆਣ ਠੀਕ ਹੋ ਗਿਆ ਜੀ 12 ਮਾਸ਼ਾਅੱਲਾ ਚੌਕ ਰੱਖਦੇ ਨੇ 5 ਕਲਿਆਣ ਦਾ ਜੀ ਜੀ ਤੇ ਦੁੰਦੀ ਮੂੰਹ ਚੋਂ ਮੜ ਪੂਏ ਗੱਲ ਐਡੀ ਵੱਡੀ ਹੋ ਕੇ ਦੁੰਦੀ ਮੂੰਹ ਚ ਮਾਸ਼ਾਅੱਲਾ ਜੀ ਹੋਰ ਮਾਈ ਦੀ ਨਾ ਨਸਾ ਆ ਵੇਖ ਲਾ ਮੂੰਹ ਦੁੰਦੀ ਮਾਸ਼ਾਅੱਲਾ ਬਿਲਕੁਲ ਲਵੀ ਜੋਟੀ ਵਾਰਾ ਪਹਿਲਾ ਸੁਣੀ ਅੱਲਾ ਪਾਕ ਖਿਆਰ ਕਰੇ ਮੂਰਤ ਹੈ ਮੂਰਤ ਜਿਹਨੂੰ ਆਦਾ ਨਾ ਮੂਰਤ ਜੀ ਉਹ ਮੂਰਤ ਹੈ ਕੀ ਬਾਤ ਹੈ ਜੀ ਅੱਲਾ ਪਾਕ ਖਿਆਰ ਕਰੇ ਪਹਿਲਾ ਵਾਰਾ ਸੁਣੀ ਹੈ ਖੈਰ ਨਾਲ ਤੇ ਮੋੜ ਮਾਈ ਦੀ ਆਖ ਨੂੰ ਮਾਈ ਦਾ ਵੇ ਮੋੜ ਮਾਈ ਦੇ ਕੀ ਵੇ ਹਜ਼ਾਰ ਵਾਰ ਦਾ ਬੜਾ ਪਲਦਾ ਹੈ ਮਾਸ਼ਾਅੱਲਾ ਤੇ ਉਹ ਜੋਟੀ ਦੇ ਵੇਖੋ ਮੋੜ 5 ਕਲਿਆਣ ਪੂਰੀ ਮਾਈ ਵਿਖਾ ਅਗਲੇ ਪੈਰੀ ਵਿਖਾ ਪਿਛਲੇ ਵਿਖਾ ਮੋੜ ਗੇਟ ਗੇਟ ਤੇ ਮਾਈ ਨੂੰ ਵੰਡਾ ਥਾਣ ਮਾਈ ਦਾ ਵੇਖ ਮੋਠ ਮੋਠ ਦਾ ਥਾਣ ਮਾਸ਼ਾਅੱਲਾ ਜੀ ਜੇ ਮੋੜ ਪੂੜਾ ਪੁੱਠਾ ਮੰਗਰੂ ਜੋਟੀ ਦਾ ਵਿਖਾ ਤੇ ਅਜੇ 10 ਦਿਨ ਸੋਣ ਨੂੰ ਲੈਂਦੇ ਆ ਜੀ 10 ਦਿਨ ਜੋਤੀ ਜੂਣ ਨੂੰ ਲੈਂਦੇ ਆ ਇਹਦੀ ਨਸਲ ਤਾਂ ਗਈ ਤੇ ਜੋਟੀ 20 ਸਰ ਕੇ ਅਸੀਂ ਪਹਿਲੇ ਨੇ ਹੋ ਗਏ ਮਾਸ਼ਾਅੱਲਾ ਜੀ ਬਾਕੀ ਥਾਣ ਚਵਾ ਪਸਮਾ ਦੇ ਪਿੱਛੇ ਮਾਰਨ ਦੀ ਹਰ ਚੀਜ਼ ਦੀ ਤਸੱਲੀ ਹੈ ਗਰੰਟੀ ਉਹ ਗਰੰਟੀ ਜੀ ਦੱਸੋ ਕੀਮਤ ਦੋਸਤਾਂ ਨੂੰ ਕੀਮਤ ਕਾਈ ਨਹੀਂ ਹਟਾ ਵੀ ਜੀ ਕੀਮਤ ਕਾਈ ਨਹੀਂ ਜੋਟੀ ਜੋਟੀ ਇਹ 10 ਲੱਖ ਦੀ ਜੀ ਠੀਕ ਹੈ ਤੇ ਕੀਮਤ ਨਹੀਂ ਕਰਨੀ ਚੀਨ ਮਾਈ ਨੂੰ ਵੇਖਣਾ ਭਾਈ ਮਨਸੂਰ ਹੁਣ ਇਥੋਂ ਮਾਈ ਨੂੰ ਵੇਖ ਹੁਸਨ ਦੀ ਰਾਣੀ ਹੈ ਜਿਹਨੂੰ ਆਂਦੇ ਨੇ ਹੁਸਨ ਦੀ ਸ਼ਹਾਦੀ ਮਾਸ਼ਾ ਅੱਲਾ ਅੱਲਾ ਪਾਕ ਖੈਰ ਕਰੇ ਪੂਰੀ ਮੇਮ ਹੈ ਭਾਈ ਮਨਸੂਰ ਦੱਸੋ ਜੀ ਚਾਚਾ ਦੀ ਦੋਸਤਾਂ ਨੂੰ ਪਿਆਰ ਤੇ ਮੁਹੱਬਤ ਨਾਲ ਦਿੱਲੀ ਨਹੀਂ ਕਰਦੀ ਕੀ ਮੁੱਲ ਨਾ ਮੈਂ ਦੱਸਾਂ ਮਾਸ਼ਾਅੱਲਾ ਨਹੀਂ ਪਿਆਰ ਮੁਹੱਬਤ ਨਾਲ ਜਿਹੜਾ ਦੋਸਤਾਂ ਵਾਸਤੇ ਮੁੱਲ ਹੈ ਉਹ ਬੋਲੋ ਜੀ ਜੀ ਮੈਂ ਮੁੱਲ ਕੋਈ ਨਹੀਂ ਕਰਨਾ ਜੀ ਠੀਕ ਹੈ ਇਹ ਜਿਹੜਾ ਦੋਸਤ ਮੇਰਾ ਹੈ ਨਾ ਜੀ ਜੀ ਮਾਈ ਦਾ ਮੁੱਲ ਹੈ 5 ਲੱਖ ਰੁਪਈਆ ਹੈ 10 ਲੱਖ ਦੀ ਠੀਕ ਹੈ ਉਹ ਜੋਟੀ ਦਾ 5 ਲੱਖ ਹੈ ਬਈ ਹਰ ਬੰਦਾ ਮੈਨੂੰ ਆਖੇ ਬਈ ਮੁੱਲ ਕੀਤਾ ਹੀ ਨਹੀਂ ਹੈ ਮੇਰੀਆਂ ਕਾਲ
ਇਨਸ਼ਾਅੱਲਾ ਜੀ ਮਜ਼ੀਦ ਪਿਆਰ ਮੁਹੱਬਤ ਕਰਕੇ ਇੱਕ ਹੀ ਫਾਈਨਲ ਆਵਾਜ਼ ਦੋਸਤਾਂ ਨੂੰ ਭੇਜਣਾ ਦੇ ਦੇਸ਼ ਤੇ 5 ਲੱਖ ਹੀ ਹੋ ਜੀ ਤਾਂ ਮੋਲ ਚੈਨਲ ਤੇ ਕਰੇ ਜੀ ਨਹੀਂ ਬਿਲਕੁਲ ਮਾਸ਼ਾਅੱਲਾ ਮੁਨਾਸਬ ਰੇਟ ਹੈ ਜੀ ਤੇ ਚਲੋ ਮਾੜੀ ਮੋਟੀ ਗੁੰਜਾਇਸ਼ ਕਰਕੇ ਇੱਕ ਹੀ ਆਵਾਜ਼ 1000 ਰੁਪਏ ਹੋਰ ਛੱਡ ਦਾ 490000 ਰੁਪਏ ਆਇਆ ਦੋਸਤਾਂ ਦੀ ਕਦਰ ਆ ਜੀ ਇਨਸ਼ਾਅੱਲਾ ਮੈਂ ਕੱਲ ਨਹੀਂ ਛੱਡਦੇ ਯਾਰ ਮਾਸ਼ਾਅੱਲਾ ਜੀ ਅੱਲਾ ਪਾਕ ਖੈਰ ਕਰੇ ਆ ਦੋਸਤ ਵੇਖਣ ਦੋਸਤ ਅੱਲਾ ਪਾਕ ਖੈਰ ਕਰੇ ਅੱਗੋਂ ਮੈਂ ਹਟਾ ਪਿਛਾਂ ਮਾਸ਼ਾਅੱਲਾ ਜੀ ਅੱਲਾ ਪਾਕ ਖੈਰ ਕਰੇ ਬਾਕੀ ਆਇਆ ਦੋਸਤਾਂ ਦੀ ਵੀ ਇਨਸ਼ਾਅੱਲਾ ਕਦਰ ਆ ਹੋ ਜਾਸੀ 490000 ਰੁਪਏ ਤੇ ਜੋਟੀ ਵੇਖਣ ਦੋਸਤ ਬਿਲਕੁਲ ਮੂਰਤ ਬਾਕੀ ਇਨਸ਼ਾਅੱਲਾ ਅੱਲਾ ਪਾਕ ਖੈਰ ਕਰੇ ਦੋਸਤ ਆਇਆ ਦੀ ਕਦਰ ਜ਼ਰੂਰ ਇਨਸ਼ਾਅੱਲਾ ਉਸੇ ਠੀਕ ਹੋ ਗਿਆ ਜੀ ਮਾਸ਼ਾਅੱਲਾ ਠੀਕ ਹੈ ਦੋਸਤੋ ਮਾਸ਼ਾਅੱਲਾ ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ ਅੱਲਾ ਹਾਫਿਜ਼।